ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ। ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅਤੇ ਕਰੋ ਚੈੱਕ ਆਪਣੇ ਨੰਨਿਆਂ ਮੰਨਿਆਂ ਦੀਆਂ ਸ਼ਰਾਰਤਾਂ, ਬੜੇ ਭੈੜੇ ਆ ਇਹ ਭਾਊ। ਇਹ ਤਾਂ ਆਉਂਦਿਆਂ ਸਾਰ ਹੀ ਆ, ਵਿਚਾਰਾ ਇੱਕ ਬੱਚਾ ਸੀਗਾ, ਪਤਾ ਨਹੀਂ ਕਿੱਥੋਂ ਲੱਭ ਲਿਆਏ ਆ ਇਹਨੂੰ, ਫਿਰ ਉਹਦੀ ਮਾਂ ਕੋਲ ਛੱਡ ਕੇ ਆਉਂਦਾ। ਉਹਦੀ ਵਿਚਾਰੀ ਮਾਂ ਲੱਭਦੀ ਫਿਰਦੀ ਸੀਗੀ, ਇਹਦਾ ਬਾਲੇ ਚੰਦ ਰਿਹਾ ਕਿਤੇ ਨਾ ਕਿਤੇ, ਕੁਛ ਪੱਥ ਪੱਲਾ ਮਾਰਦੇ ਰਹਿੰਦੇ ਕਿਸੇ ਨਾ ਕਿਸੇ ਗੁੱਠ ਦੇ ਵਿੱਚ। ਫਿਰ ਰਹੇਗਾ, ਚਲੋ ਦੇਖ ਦੂ ਛਕਦੇ ਹਾਂ ਫਿਰ ਆਪਾਂ, ਮਹਾਰਾਜ ਦੀ ਕਿਰਪਾ ਨਾਲ ਲਾ ਕੇ ਰਗੜਾ ਹੈ ਅਤੇ ਬਣਾਈ ਸ਼ਰਦਾਈ ਪੂਰੀ ਚੰਗੀ, ਕਿਉਂਕਿ ਸ਼ਰਦਾਈ ਤਾਂ ਬਾਬਾ ਜੀ ਛਕਣੀ ਚਾਹੀਦੀ ਆ, ਹਰ ਰੋਜ਼ ਹੀ ਛਕਣੀ ਚਾਹੀਦੀ ਆ। ਬੰਦਾ ਕਦੇ ਵੀ ਬੁੱਢਾ ਨਹੀਂ ਹੋਊਗਾ ਜਿਹੜਾ ਬੰਦਾ ਸ਼ਰਦਾਈ ਛਕਦਾ ਰਹੂਗਾ। ਬਾਕੀ ਮਹਾਰਾਜ ਦੀ ਮਿਹਰ ਨਾਲ ਹੀ ਇਹ ਜਿਹੜੇ ਰਗੜੇ ਲੱਗਦੇ, ਉਹਦੀ ਕਿਰਪਾ ਨਾਲ ਹੀ ਲੱਗਦੇ। ਅਤੇ ਫਿਰ ਯਾਰਾਂ ਨੇ ਮਾਰਿਆ ਖੇਤ ਨੂੰ ਚਾਲਾ। ਇਹੀ ਆ ਫਿਰ ਉੱਧਰੋਂ ਇੱਕ ਸਾਡਾ ਭਾਊ ਤੁਰਿਆ ਆਉਂਦਾ ਜੀ, ਲੱਦ ਕੇ ਸਾਰਾ ਕੁਛ ਹੀ ਟਰੈਕਟਰ 'ਤੇ, ਕਹਿੰਦਾ ਵੀ ਪਾਸੇ ਹੋ ਜਾਣੇ, ਚਾੜ ਦੂੰ ਉੱਤੇ ਮੈਂ। ਐਗਾ ਵੀਰ ਕੋਈ ਗੱਲ ਨਹੀਂ, ਤੂੰ ਲੰਘ ਜਾ, ਕੋਈ ਲੋੜ ਨਹੀਂ ਭਰਾਵਾ। ਅਤੇ ਕਿਉਂਕਿ ਆਪਣੇ ਕੋਲ ਤਾਂ ਉੱਥੇ ਚਿੱਟੇ ਚਿੱਟੇ ਸਕਾਟ ਵਰਗੇ ਖੜ੍ਹੇ ਸੀਗੇ, ਚਿੱਟਾ ਸਕਾਟ ਤੁਹਾਨੂੰ ਪਤਾ ਵਿਚਾਰਾ ਵੱਡਾ ਟਰੈਕਟਰ ਆ, ਪਰ ਵੱਢਣਾ ਨਾ ਜਾਣੀ। ਵਾਕਈ ਗੱਲ ਤਾਂ ਇਹੀ ਆ, ਵੱਢਣਾ ਨਾ ਜਾਣੀ। ਇੱਧਰ 855 ਕਵੇ ਨਹੀਂ ਬਈ, ਮੈਂ ਇਹਦਾ 44 ਆ 44 ਆ। ਅਤੇ ਆ ਫਿਰ ਉਨੇ ਟਾਈਮ ਨੂੰ ਜਦੋਂ ਸ਼ਾਮਾਂ ਜਿਹੀਆਂ ਹੋਈਆਂ ਅਤੇ ਨਾਨੂ ਮਨੂ ਰਹੀਆਂ ਆਪਣੇ ਨਿਆਣੇ ਦੇ ਗਲ 'ਚ ਰੱਸਾ ਪਾਇਆ ਅਤੇ ਵਿਗੜੂ ਰੱਸਾ ਪਾ ਕੇ ਉਹਨੂੰ ਲਈ ਜਾਂਦਾ ਖਿੱਚ ਕੇ, ਆਹ ਕੰਮ ਆ ਬਾਊ ਇਹਨਾਂ ਦੇ।